दिन एक जवान कुड़ी बडू जो अपने बुड्ढे बीमार प्यो दे इलाज लई जंगल विच स्वास्थ वर्धक पौद्यां दी तलाश विच पेड़ां तो अलग अलग फल इकट्ठा करदे घूम रही सी। ए एक बैंगनी पत्ता है, शायद इस नाल मेरे पिता जी नूं आराम मिल जावे। जद बडू फलां ते पौद्यां नूं अपने थैले विच इकट्ठा करदे होए चल रही सी तां उसने अपने सामने एक बुड्ढी जनानी नूं हौली हौली तुरदे होए वेख्या। बडू तुरंत जाके उसकी मदद करना चाहुंदी सी। नमस्ते बेबे, की मैं तुहाडी कोई मदद कर सकती हाँ? बुड्ढी ने अपनी चुन्नी दा पल्ला उत्ते करके वेख्या। धन्नवाद कुड़िए, रस्ते विच मेरी सोटी टुट गई, मैं बहुत हौली हौली तुरदी हाँ, कि किधरे मैं डिग ना पवा। बडू ने चारे पासे वेख्या ते उसके मगर मगर पथरीले इलाके वाल तुर पई। उसने मुश्किल नाल चट्टान दे चारे पासे अपना रस्ता बनाया ते एक बहुत ही मजबूत लकड़ लभी। उसने फटाफट इस लकड़ नूं नुकीले पत्थर दे किनारे ते सीधा किता ते उसनूं चल के फड़न वाली सोटी बना दिता। फिर उसने उनूं बुड्ढे नूं दे दिता। ऐ लो, तुसी हुण बाकी दा रस्ता इस दे सहारे तुर सकदे हो। तू मेरे लई इन्नी मेहनत नाल ए काम करके मेरे दिल नूं छू लिया है कुड़िए, शुक्रिया। पर तू ए क्यों किता, ओ भी किसे अजनबी लई? मेरे पिता जी बहुत बीमार ने, इसलिए कोई फर्क नहीं पैंदा कि कौन बुड्ढा जां बीमार है, बस उसकी मदद होनी चाहिए है। बुड्ढी बड्डू दे जवाब नु सुन के बहुत प्रभावित हुई ते उसने उसनु छोटा जेहा जादू दा डब्बा विखाया जो उसके हाथ विच सी। पर उसी वेले कोलों लंघते हुए एक अमीर व्यापारी ने उन्हां नु वेख लिया। ओ पेड़ दे पिछे लुक के बुड्ढी जनानी ते उस कुड़ी दियां गल्लां नूं सुन रहा सी। ए जादू दा डब्बा लै लै कुड़िए, ते इस नूं अपने पिता जी दे कोल लै जा, तैनूं हमेशा इस तों इलाज वाले पोषक तत् मिलणगे। शुक्रिया, पर तुहानूं वी ते इस दी लोड़ है। तूं मैनूं ओ दे दित्ता है जिसदी मैनूं असल विच लोड़ सी, मेरी तुरण वाली छड़ी। हुण इह जादू दा डब्बा लै लै ते इस दी चीज़ां नूं वंडी सिर्फ उहनां दे नाल जिन्हां नूं इस दी लोड़ है। ए ना पुल्ली, नहीं ता जादू दा डब्बा बकार है। ओ, एक जादू दा डिब्बा? जे मैं इस जादू दे डिब्बे नू वेच दिया ता मैं बहुत अमीर हो जावांगा। बडू ने बुड्ढी औरत तो बक्सा ले लिया। जद उसने उस नू खोलिया ता उस नू इस विच पानी, रोटी ते मुट्ठी भर अखरोट मिले। हुण बुड्ढी जनानी हौली हौली उसकी नजरां तो ओझल हो रही सी। जद बड्डू घर जा रही सी, रस्ते विच ओ चलाक वपारी नू मिली जो उना दियां गल्लां सुन रहा सी। वपारी ने कहा कि ओ बड्डू दे हाथ वाला बक्सा खरीदना चाहुंदा है। मैं तुहानू बदले विच बहुत सारे पैसे दियांगा, ते पैसे दे नाल तुसी बहुत कुछ कर सकदे हो। नहीं, मैं इस बक्से नू सिर्फ उना लोकां दे नाल सांझा करदी हां जिन्हां नू वाकई इस दी लोड़ है। तुहाडा दिन वधिया गुजरे। बड्डू तुरदी रही अपने घर वल नू। कुछ समय बाद उसनु अपने सामने एक बहुत भुखी बकरी नजर आई। बकरी इतनी कमजोर सी कि बडू ने उसनु डब्बे दिया सारिया रोटियां दे दित्तियां। ए तेरे लई प्यारी बकरी, ए बक्सा ता पहला तो ही जादुई है, एदा समान कदे खत्म नहीं हुंदा, जिन्ना चाहे खा। बकरी ने सारिया रोटियां खा लिया क्योंकि वह बहुत दिनों तो भुखी सी। हुण ओह कुड़ी अपने रस्ते ते तुरदी रही। इस वार उसके सामने एक सुखा कोकोवा दा पेड़ नजर आया। ओह, तैनू किन्ने इन्ना प्यासा रख्या है कोको दे पेड़, तेरे कोल तां इन्ने सोहणे कोको ने, लोकी इन्हां तों स्वादी चॉकलेट बना सकदे ने। उस पेड़ दियां टहिणियां इन्नियां मुरझा गईयां सी कि बडू खुद नूं रोक नहीं सकी ते पेड़ दी जड़ां नूं डब्बे दे पानी दे नाल सींचिया। पेड़ ने तुरंत सारा पानी सोख लिया। छेती बहुत सारे कोको तेरी शाखावां ते खिड़नगे। बडू अपने रस्ते ते चलती रही, पर कुछ समय दे बाद ओ रुकना ते आराम करना चाहुंदी सी क्योंकि हुण ओ बहुत थक गई सी। उसे समय ओही चलाक व्यापारी बडू दे सामने फिर तो भेस बदल के आ गया। नमस्ते, मैं महल दा पहरेदार हां, जे तुसी थक गए हो ता मैं तुहानू अपने घोड़े ते लेके जा सकदा हां। ए तुहाडी महानता होवेगी मिस्टर गार्डियन, मैं थोड़ी थक गई हां
ਤੇ ਨਾਲੇ ਭੁੱਖ ਵੀ ਲੱਗੀ ਹੈ। ਹੁਣੇ ਲਓ ਮੈਡਮ, ਪਰ ਜਦੋਂ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ ਤਾਂ ਤੁਹਾਨੂੰ ਮੈਨੂੰ ਇਹ ਡਿੱਬਾ ਦੇਣਾ ਪਏਗਾ। ਕੀ ਤੁਸੀਂ ਪਹਿਰੇਦਾਰ ਨਹੀਂ ਹੋ? ਤੁਸੀਂ ਉਹੀ ਵਪਾਰੀ ਹੋ ਨਾ? ਨਹੀਂ, ਬਿਲਕੁਲ ਨਹੀਂ। ਤੁਹਾਡਾ ਦਿਨ ਸ਼ੁਭ ਹੋਵੇ। ਬੱਡੂ ਜੰਗਲ ਵਿੱਚ ਤੁਰਦੀ ਰਹੀ ਤੇਜ਼ ਕਦਮਾਂ ਦੇ ਨਾਲ। ਉਹ ਬਕਸੇ ਤੋਂ ਮੁੱਠੀ ਭਰ ਅਖਰੋਟ ਖਾਣਾ ਚਾਹੁੰਦੀ ਸੀ ਕਿਉਂਕਿ ਹੁਣ ਉਹ ਬਹੁਤ ਭੁੱਖੀ ਸੀ। ਪਰ ਹੁਣ ਉਸਨੂੰ ਗਲਹਿਰੀਆਂ ਦਾ ਇੱਕ ਪਰਿਵਾਰ ਨਜ਼ਰ ਆਇਆ ਜਿਨ੍ਹਾਂ ਵਿੱਚੋਂ ਹਰ ਕੋਈ ਭੁੱਖ ਦੇ ਨਾਲ ਮਰ ਰਿਹਾ ਸੀ। ਮੈਂ ਥੋੜੀ ਦੇਰ ਹੋਰ ਭੁੱਖ ਸਹਿ ਸਕਦੀ ਹਾਂ, ਪਰ ਹੁਣ ਹੋਰ ਕੋਈ ਇਸ ਜੰਗਲ ਵਿੱਚ ਭੁੱਖਾ ਨਾ ਰਹੇ। ਉਂਝ ਵੀ ਮੇਰੇ ਕੋਲ ਜਾਦੂ ਦਾ ਡੱਬਾ ਹੈ, ਮੈਂ ਅਖਰੋਟ ਬਾਅਦ ਵਿੱਚ ਖਾ ਲਵਾਂਗੀ। ਬੱਡੂ ਨੇ ਗਲਹਿਰੀ ਪਰਿਵਾਰ ਨੂੰ ਡੱਬੇ ਦੇ ਅਖਰੋਟ ਦੇ ਦਿੱਤੇ ਤੇ ਫਿਰ ਉਹ ਕੁੜੀ ਬਹੁਤ ਸਾਰੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਅਖੀਰ ਵਿੱਚ ਆਪਣੇ ਘਰ ਪਹੁੰਚ ਗਈ। ਉਹ ਆਪਣੇ ਬਿਮਾਰ ਪਿਓ ਦੇ ਕੋਲ ਆਈ ਤੇ ਉਹਨਾਂ ਨੂੰ ਜਾਦੂ ਦਾ ਡੱਬਾ ਵਿਖਾਇਆ। ਪਿਤਾ ਜੀ, ਰਸਤੇ ਵਿੱਚ ਮੇਰੀ ਮੁਲਾਕਾਤ ਇੱਕ ਬੜੀ ਸਿਆਣੀ ਬੁੱਢੀ ਨਾਲ ਹੋਈ। ਉਹਨੇ ਮੈਨੂੰ ਇਹ ਜਾਦੂ ਦਾ ਬਕਸਾ ਦਿੱਤਾ। ਇਸ ਵਿੱਚ ਪੋਸ਼ਕ ਤੱਤਾਂ ਵਾਲਾ ਭੋਜਨ ਹੈ ਜੋ ਤੁਹਾਡੀ ਸਿਹਤ ਨੂੰ ਚੰਗਾ ਕਰੇਗਾ। ਬੱਡੂ ਨੇ ਡੱਬਾ ਖੋਲਿਆ, ਪਰ ਸੋਚੋ ਉਸਨੇ ਕੀ ਵੇਖਿਆ। ਡੱਬਾ ਖਾਲੀ ਸੀ। ਪਰ ਕਿਵੇਂ? ਕੀ ਇਹ ਬਕਸਾ ਜਾਦੂਈ ਨਹੀਂ ਸੀ? ਇਹ ਅੰਦਰੋਂ ਖਾਲੀ ਹੈ। ਪਰ ਮੈਂ ਤੇ ਚੀਜ਼ਾਂ ਉਹਨਾਂ ਨਾਲ ਹੀ ਸਾਂਝੀਆਂ ਕੀਤੀਆਂ ਸੀ ਜਿਨ੍ਹਾਂ ਨੂੰ ਇਸ ਦੀ ਲੋੜ ਸੀ। ਬੱਡੂ ਬਹੁਤ ਪਰੇਸ਼ਾਨ ਸੀ ਕਿ ਉਹ ਆਪਣੇ ਪਿਤਾ ਜੀ ਦੀ ਮਦਦ ਨਹੀਂ ਕਰ ਸਕਦੀ। ਪਰ ਉਸੇ ਵੇਲੇ ਕਿਸੇ ਨੇ ਬੂਹਾ ਖੜਕਾਇਆ। ਜਦ ਬੱਡੂ ਨੇ ਬੂਹਾ ਖੋਲਿਆ ਤਾਂ ਉਸਨੇ ਬੁੱਢੀ ਔਰਤ, ਬੱਕਰੀ ਤੇ ਗਲਹਿਰੀਆਂ ਨੂੰ ਵੇਖਿਆ। ਪਰ ਤੁਸੀਂ ਤਾਂ? ਹਾਂ ਪਿਆਰੀ ਧੀਏ, ਜਿਵੇਂ ਕਿ ਮੈਂ ਤੈਨੂੰ ਕਿਹਾ ਸੀ, ਤੂੰ ਜਾਦੂ ਦਾ ਡੱਬਾ ਸਿਰਫ ਉਹਨਾਂ ਲੋਕਾਂ ਨਾਲ ਸਾਂਝਾ ਕਰੀ ਜਿਨ੍ਹਾਂ ਨੂੰ ਲੋੜ ਹੈ। ਹੁਣ ਇਹ ਸਾਰਾ ਕੁਝ ਤੇਰੇ ਲਈ ਹੈ। ਤੂੰ ਇਸ ਬੱਕਰੀ ਦੇ ਦੁੱਧ ਦਾ, ਕੋਕੋ ਦੇ ਪੇੜ ਦੇ ਫਲਾਂ ਦਾ ਤੇ ਗਲਹਿਰੀ ਦੇ ਲਿਆਏ ਹੇਜ਼ਲ ਨਟਸ ਦਾ ਫਾਇਦਾ ਲੈ ਸਕਦੀ ਹੈ। ਬੱਡੂ ਨੇ ਕੋਕੋ ਦੇ ਫਲ, ਬੱਕਰੀ ਦਾ ਦੁੱਧ ਤੇ ਗਲਹਿਰੀ ਦੇ ਲਿਆਏ ਹੇਜ਼ਲ ਨਟਸ ਬੁੱਢੀ ਔਰਤ ਦੀ ਟੋਕਰੀ ਤੋਂ ਲਏ ਤੇ ਆਪਣੇ ਪਿਤਾ ਜੀ ਦੇ ਲਈ ਇੱਕ ਸਿਹਤਮੰਦ ਸ਼ੇਕ ਤਿਆਰ ਕੀਤਾ। ਜਦ ਉਸਦੇ ਪਿਤਾ ਜੀ ਨੇ ਇਹ ਸ਼ੇਕ ਪੀਤਾ ਤਾਂ ਉਹ ਫਿਰ ਤੋਂ ਤੰਦਰੁਸਤ ਹੋ ਗਏ। ਧੰਨਵਾਦ ਮੇਰੀ ਸੋਹਣੀ ਦਇਆਲੂ ਤੇ ਬਹਾਦਰ ਧੀ। ਬੱਡੂ ਬਹੁਤ ਖੁਸ਼ ਸੀ ਕਿ ਉਸਦੇ ਪਿਤਾ ਜੀ ਠੀਕ ਹੋ ਰਹੇ ਸੀ। ਜਦ ਉਸਨੂੰ ਅਹਿਸਾਸ ਹੋਇਆ ਕਿ ਹੁਣ ਉਸਨੂੰ ਉਸ ਬਕਸੇ ਦੀ ਲੋੜ ਨਹੀਂ ਤਾਂ ਉਸਨੇ ਉਸਨੂੰ ਕੂੜੇਦਾਨ ਵਿੱਚ ਸੁੱਟ ਦਿੱਤਾ। ਜਿਵੇਂ ਹੀ ਚਲਾਕ ਵਪਾਰੀ ਨੇ ਉਹ ਬਕਸਾ ਵੇਖਿਆ, ਉਹ ਕੁੱਦ ਕੇ ਉਸਤੇ ਪਿਆ। ਜਾਦੂ ਦਾ ਡਿੱਬਾ, ਜਾਦੂ ਦਾ ਡਿੱਬਾ, ਹੁਣ ਮੈਂ ਹੋਰ ਵੀ ਅਮੀਰ ਬਣ ਜਾਵਾਂਗਾ। ਬੱਡੂ ਜੋ ਬਾਰੀ ਤੋਂ ਚਲਾਕ ਵਪਾਰੀ ਨੂੰ ਵੇਖ ਰਹੀ ਸੀ, ਉਸਨੂੰ ਉਸਤੇ ਹਾਸਾ ਆਇਆ ਕਿਉਂਕਿ ਉਹ ਹੁਣ ਜਾਣਦੀ ਸੀ ਕਿ ਅਸਲੀ ਜਾਦੂ ਡਿੱਬੇ ਵਿੱਚ ਨਹੀਂ ਸਗੋਂ ਆਪਣੇ ਹੀ ਦਇਆਲੂ ਦਿਲਾਂ ਵਿੱਚ ਹੈ। ਇੱਕ ਨਵੇਂ ਸਾਲ ਪੂਰਵ ਦੀ ਸ਼ਾਮ ਤੇ ਲੋਕੀ ਇੱਧਰ ਉੱਧਰ ਘੁੰਮ ਕੇ ਨਵਾਂ ਸਾਲ ਮਨਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਡਰਾਵਨੇ, ਬੁੱਢੇ, ਅਜੀਬ ਵਿਖਣ ਵਾਲੇ ਮਿਸਟਰ ਸਕਰੂਜ਼ ਆਪਣੇ ਆਫਿਸ ਦੀ ਬਾਰੀ ਤੋਂ ਬਾਹਰ ਵੇਖ ਰਹੇ ਸੀ। ਕੀ ਬਕਵਾਸ ਹੈ, ਇੰਨੀ ਠੰਡ ਵਿੱਚ ਲੋਕ ਘੁੰਮ ਰਹੇ ਨੇ, ਮੈਨੂੰ ਨਵੇਂ ਸਾਲ ਤੋਂ ਨਫ਼ਰਤ ਹੈ। ਮਿਸਟਰ ਸਕਰੂਜ਼ ਆਪਣੀ ਮੇਜ਼ ਤੇ ਬਹਿ ਕੇ ਉਹਨਾਂ ਸਾਰੇ ਲੋਕਾਂ ਦੀ ਲਿਸਟ ਚੈੱਕ ਕਰ ਰਹੇ ਸੀ ਜਿਨ੍ਹਾਂ ਤੋਂ ਉਹਨਾਂ ਨੂੰ ਪੈਸੇ ਮਿਲਦੇ ਸੀ। ਚੱਕਦੇ ਹੋਏ ਉਹਨਾਂ ਦਾ ਸਹਾਇਕ ਉੱਥੇ ਆਇਆ ਤੇ ਉਹਨਾਂ ਨੂੰ ਪੁੱਛਿਆ, ਕੀ ਇਹ ਹੋ ਸਕਦਾ ਹੈ ਕਿ ਮੈਂ ਅੱਜ ਛੇਤੀ ਚਲਾ ਜਾਵਾਂ? ਤੁਹਾਨੂੰ ਤਾਂ ਪਤਾ ਹੀ ਕਿ ਨਵਾਂ ਸਾਲ ਆ ਰਿਹਾ ਤੇ ਮੈਂ ਆਪਣੇ ਪੁੱਤਰ ਵਾਸਤੇ ਤੋਹਫ਼ਾ ਲੈਣਾ ਹੈ। ਬਿਲਕੁਲ ਨਹੀਂ ਜਾ ਸਕਦੇ, ਉਪਹਾਰ ਲੈਣਾ ਹੈ। ਜਾਓ ਜਾ ਕੇ ਕੰਮ ਕਰੋ ਤੇ ਅੱਜ ਆਖਰੀ ਦਿਨ ਹੈ, ਕਿਉਂ? ਤੁਹਾਨੂੰ ਪਹਿਲੇ ਖਰੀਦ ਲੈਣਾ ਚਾਹੀਦਾ ਸੀ। ਬੜੀ ਉਦਾਸੀ ਦੇ ਨਾਲ ਉਹਨਾਂ ਦਾ ਸਹਾਇਕ ਕੰਮ ਤੇ ਵਾਪਸ ਆ ਗਿਆ। ਉਸੇ ਪਲ ਦਰਵਾਜ਼ਾ ਖੜਕਿਆ। ਉਹਨਾਂ ਦੀ ਤਰ੍ਹਾਂ ਅਜੀਬ ਵੇਖਣ ਵਾਲਾ ਕੁੱਤਾ ਦਰਵਾਜ਼ੇ ਤੇ ਭੌਂਕ ਰਿਹਾ ਸੀ। ਮਿਸਟਰ ਸਕਰੂਜ਼ ਦੇ ਸਹਾਇਕ ਨੇ ਦਰਵਾਜ਼ਾ ਖੋਲ੍ਹਿਆ। ਉਹਨਾਂ ਦੇ ਜਵਾਨ ਭਤੀਜੇ ਉਹਨਾਂ ਨੂੰ ਮਿਲਣ ਆਏ ਸੀ। ਉਹਨਾਂ ਨੇ ਉਹਨਾਂ ਨੂੰ ਨਵੇਂ ਸਾਲ ਦੇ ਡਿਨਰ ਦੇ ਲਈ ਬੁਲਾਵਾ ਦਿੱਤਾ। ਪਰ ਮਿਸਟਰ ਸਕਰੂਜ਼ ਨੂੰ ਨਵਾਂ ਸਾਲ ਮਨਾਉਣਾ ਪਸੰਦ ਨਹੀਂ ਸੀ ਅਤੇ ਉਹਨਾਂ ਨੂੰ ਇਹ ਸਭ ਬਕਵਾਸ ਲੱਗਦਾ ਸੀ। ਇਸ ਲਈ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਉਹਨਾਂ ਨੇ ਮਨਾ ਕਰ ਦਿੱਤਾ। ਉਹਨਾਂ ਦੇ ਭਤੀਜੇ ਦੇ ਚਲੇ ਜਾਣ ਦੇ ਬਾਅਦ ਉਹਨਾਂ ਦਾ ਦਰਵਾਜ਼ਾ ਫਿਰ ਤੋਂ ਖੜਕਿਆ। ਓਹ ਹੁਣ ਕੀ ਹੈ,
मैनू कला छड़ दे, मैनू काम करना है। इस बार दो लोग अंदर आए ते उन्होंने पूछा कि की ओ अनाथा नु कुछ पैसे दान कर सकते ने। मिस्टर स्क्रूज ने उन्होंने पैसे देने तो मना कर दिता। जाओ तो जाओ, दूजे दरवाजे ते जाओ, मेरे को सड़क दे सुटन दे लई पैसे नहीं ने। निराश होके ओ लोकी भी चले गए। शाम नु मिस्टर स्क्रूज घर चले गए। उन्होंने पजामा पाया ते सोफे ते बह गए ते उसे पल कुछ अजीब जिहियां चीजां होण लगियां। बूहे बारियां अपने आप खुलन बंद होण लगे। दरवाजे तो डरावनी आवाजा आण लगियां। चारों पासे अजीब आवाजा घूमण लगियां। कुत्ते ने फिर तो एक बार भौंकना शुरू कर दिता। मिस्टर स्क्रूज ने पहला इस पासे कोई ध्यान नहीं दिता, पर अचानक उन्होंने अपने सामने एक भूत नजर आया। मिस्टर स्क्रूज अपनी पूरी जिंदगी विच कदे इन्ना नहीं डरे सी। भूत उन्हां दा एक ऑफिस दा दोस्त सी जिसकी हुणे हुणे मौत हुई सी। बड़ी मुश्किल नाल मिस्टर स्क्रूज बोले, तू पर एक ही में हो सकता है, तू ता मर चुके हैं। चल जाए तो, चल जाए तो, मैंनु कला छड़ दे, मैं कुछ नहीं किया। भूत दे हाथ ते पैर हाथ कड़ी नाल बन्ने हुए सी। उन्हें मिस्टर स्क्रूज नु दस्या कि उस दे स्वार्थ ते लालच दी वजह नाल उनु दंड मिले ते उनु हाथ कड़ी समेत ही पूरी दुनिया विच घूमना है। इस करके उन्हें मिस्टर स्क्रूज नु चेतावनी दित्ती कि ओ अजे ही गलती ना करे। तो जा अते मैनु नसीहत ना दे, तू मर चुके है, अपनी सजा भुगत। ठीक है तां फिर सिर्फ तैनू चेतावनी देनी सी। ਹੁਣ ਤਿੰਨ ਪੁੱਤ ਤੈਨੂੰ ਮਿਲਣ ਆਣਗੇ, ਉਹਨਾਂ ਵਿੱਚੋਂ ਇੱਕ ਤੇਰਾ ਤੈਨੂੰ ਅਤੀਤ ਵਿਖਾਵੇਗਾ, ਦੂਜਾ ਵਰਤਮਾਨ ਅਤੇ ਆਖਰੀ ਭੂਤ ਤੈਨੂੰ ਤੇਰਾ ਭਵਿੱਖ ਦਾ ਜੀਵਨ ਵਿਖਾਵੇਗਾ। ਮਿਸਟਰ ਸਕਰੂਜ ਨੇ ਇੰਜ ਜਤਾਇਆ ਜਿਵੇਂ ਕੁਝ ਵੀ ਨਾ ਹੋਇਆ ਹੋਵੇ ਤੇ ਉਹ ਬਿਸਤਰ ਤੇ ਸੌਣ ਦੇ ਲਈ ਚਲੇ ਗਏ। ਤਦੇ ਉਹਨਾਂ ਨੂੰ ਇੱਕ ਰੌਸ਼ਨੀ ਨਜ਼ਰ ਆਈ। जिवें ही मिस्टर स्क्रूज ने अखां खुलियां, उन्हां नूं एक बच्चे दा भूत नजर आया। यह पिछले सालां दे नवे साल दा भूत सी। मिस्टर स्क्रूज हैरान हो गए। हाय, हुण असीं अतीत दा निक्का जिहा सफर करांगे। इह की हो रिहा है, कोई मेरी मदद करो। भूत मिस्टर स्क्रूज नूं उन्हां दे बचपन विच लै गया। ਅਤੇ ਉੱਥੇ ਮਿਸਟਰ ਸਕਰੂਜ ਇੱਕ ਬੱਚੇ ਦੇ ਰੂਪ ਵਿੱਚ ਸੀ। ਸਕੂਲ ਵਿੱਚ ਆਪਣੇ ਦੋਸਤਾਂ ਦੇ ਨਾਲ ਕ੍ਰਿਸਮਸ ਟ੍ਰੀ ਸਜਾ ਰਹੇ ਸੀ। ਬੱਚਿਆਂ ਨੂੰ ਬਹੁਤ ਮਜ਼ਾ ਆ ਰਿਹਾ ਸੀ। ਮਿਸਟਰ ਸਕਰੂਜ ਵੀ ਬਹੁਤ ਖੁਸ਼ ਸੀ। ਬਾਅਦ ਵਿੱਚ ਭੂਤ ਉਹਨਾਂ ਨੂੰ ਉਹਨਾਂ ਦੇ ਪਹਿਲੇ ਮਾਲਕ ਦੇ ਘਰ ਲੈ ਗਿਆ ਜਦੋਂ ਉਹ ਜਵਾਨ ਸੀ। ਸਾਰੇ ਆਪਣੇ ਮਾਲਕ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਬਹੁਤ ਚੰਗਾ ਸਮਾਂ ਗੁਜ਼ਾਰ ਰਹੇ ਸੀ। ਮਿਸਟਰ ਸਕਰੂਜ ਦੀ ਘਰਵਾਲੀ ਵੀ ਉੱਥੇ ਹੀ ਸੀ। ਉਹ ਇਕੱਠੇ ਨੱਚ ਰਹੇ ਸੀ, ਖੂਬ ਮਜ਼ੇ ਕਰ ਰਹੇ ਸੀ ਤੇ ਆਖਰ ਵਿੱਚ ਭੂਤ ਉਹਨਾਂ ਨੂੰ ਇੱਕ ਹੋਰ ਨਵੇਂ ਸਾਲ ਦੀ ਪੂਰਵ ਸੰਧਿਆ ਤੇ ਲੈ ਗਿਆ ਜੋ ਅਤੀਤ ਵਿੱਚ ਸੀ। ਪਰ ਉਹਨਾਂ ਦਾ ਬਾਅਦ ਦਾ ਅਤੀਤ, ਉਹਨਾਂ ਦੀ ਘਰਵਾਲੀ ਰੋ ਰਹੀ ਸੀ। ਇਸ ਤੋਂ ਪਹਿਲਾਂ ਅਸੀਂ ਕਿੰਨੇ ਮਜ਼ੇ ਕਰਦੇ ਸੀ, ਤੁਸੀਂ ਮੇਰਾ ਕਿੰਨਾ ਖਿਆਲ ਰੱਖਦੇ ਸੀ, ਮੈਨੂੰ ਪਿਆਰ ਕਰਦੇ ਸੀ, ਪਰ ਹੁਣ ਤੁਹਾਨੂੰ ਸਿਰਫ ਪੈਸਿਆਂ ਨਾਲ ਪਿਆਰ ਹੈ। ਮੇਰੀ ਤੁਹਾਡੀ ਜ਼ਿੰਦਗੀ ਵਿੱਚ ਕੋਈ ਜਗ੍ਹਾ ਨਹੀਂ ਹੈ। ਇਹਨੂੰ ਹੋਰ ਜ਼ਿਆਦਾ ਨਾ ਵੇਖ ਸਕਣ ਕਰਕੇ ਮਿਸਟਰ ਸਕਰੂਜ ਨੇ ਭੂਤ ਨੂੰ ਵਾਪਸ ਲਿਜਾਣ ਦੇ ਲਈ ਕਿਹਾ ਤੇ ਅਚਾਨਕ ਉਹ ਘਰ ਵਿੱਚ ਸੀ। ਇਸ ਵਾਰ ਇੱਕ ਵੱਡੇ ਹਰੇ ਰੰਗ ਦਾ ਭੂਤ ਉਹਨਾਂ ਦੇ ਸਾਹਮਣੇ ਪ੍ਰਗਟ ਹੋਇਆ। ਹੁਣ ਮਿਸਟਰ ਸਕਰੂਜ ਹੋਰ ਵੀ ਜ਼ਿਆਦਾ ਘਬਰਾ ਗਏ। ਇਹ ਇਸ ਨਵੇਂ ਸਾਲ ਦਾ ਭੂਤ ਸੀ। ਆਓ ਮੇਰੇ ਨਾਲ, ਵੇਖਦੇ ਹਾਂ ਇਸ ਨਵੇਂ ਸਾਲ ਵਿੱਚ ਕੀ ਹੋ ਰਿਹਾ ਹੈ। ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦੇ, ਉਹਨਾਂ ਨੇ ਆਪਣੇ ਆਪ ਨੂੰ ਆਪਣੇ ਸਹਾਇਕ ਦੇ ਘਰ ਵਿੱਚ ਵੇਖਿਆ। ਉਹਨਾਂ ਦੇ ਗਰੀਬ ਸਹਾਇਕ ਦੇ ਘਰ ਵਿੱਚ ਇੱਕ ਬਹੁਤ ਹੀ ਸਧਾਰਨ ਡਿਨਰ ਟੇਬਲ ਸੀ। ਮਿਸਟਰ ਸਕਰੂਜ ਨੂੰ ਲੱਗਿਆ ਕਿ ਪਰਿਵਾਰ ਵਿੱਚ ਹਰ ਕੋਈ ਉਹਨਾਂ ਤੋਂ ਨਫ਼ਰਤ ਕਰਦਾ ਹੈ, ਪਰ ਉਹਨਾਂ ਨੇ ਵੇਖਿਆ ਕਿ ਅਜਿਹੀ ਕੋਈ ਗੱਲ ਨਹੀਂ ਹੈ। ਉਹਨਾਂ ਦਾ ਸਹਾਇਕ ਖੜਾ ਹੋਇਆ। ਮੈਨੂੰ ਕੰਮ ਕਰਨ ਦਾ ਮੌਕਾ ਦੇਣ ਅਤੇ ਸਮੇਂ ਤੇ ਤਨਖਾਹ ਦੇਣ ਦੇ ਲਈ ਮੈਂ ਮਿਸਟਰ ਸਕਰੂਜ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਹਾਂ। ਅੱਜ ਅਸੀਂ ਉਹਨਾਂ ਦੇ ਕਰਕੇ ਹੀ ਖਾਣਾ ਖਾ ਪਾ ਰਹੇ ਹਾਂ।
ਭਾਵੇਂ ਮਿਸਟਰ ਸਕਰੂਸ ਆਪਣੇ ਸਹਾਇਕ ਦੇ ਲਈ ਹਰ ਮੌਕੇ ਤੇ ਬੁਰਾ ਵਿਹਾਰ ਕਰਦੇ ਸੀ, ਪਰ ਉਹ ਉਹਨਾਂ ਦਾ ਕਿੰਨਾ ਆਭਾਰੀ ਸੀ ਇਹ ਵੇਖ ਕੇ ਉਹਨਾਂ ਨੂੰ ਹੈਰਾਨੀ ਹੋਈ। ਬਾਅਦ ਵਿੱਚ ਉਹਨਾਂ ਨੇ ਸਹਾਇਕ ਦੇ ਬਿਮਾਰ ਬੱਚੇ ਨੂੰ ਵੇਖਿਆ। ਬੱਚਾ ਟੇਬਲ ਦੇ ਉੱਪਰੀ ਕੋਨੇ ਤੇ ਆਪਣੀ ਵੀਲ ਚੇਅਰ ਤੇ ਬੈਠਾ ਹੋਇਆ ਸੀ। ਉਹ ਦੁਬਲਾ ਪਤਲਾ ਤੇ ਬਿਮਾਰ ਲੱਗ ਰਿਹਾ ਸੀ। ਮਿਸਟਰ ਸਕਰੂਸ ਨੂੰ ਬੱਚੇ ਦੇ ਲਈ ਬਹੁਤ ਦੁੱਖ ਹੋਇਆ। ਇਹ ਬੱਚਾ ਬਹੁਤ ਬਿਮਾਰ ਹੈ ਅਤੇ ਇਸ ਦੇ ਕੋਲ ਜ਼ਿਆਦਾ ਸਮਾਂ ਨਹੀਂ ਬਚਿਆ। ਇਹ ਸੁਣਨ ਤੋਂ ਬਾਅਦ ਮਿਸਟਰ ਸਕਰੂਸ ਦੀ ਉਦਾਸੀ ਹੋਰ ਵੱਧ ਗਈ। ਇਸ ਦੇ ਬਾਅਦ ਭੂਤ ਉਹਨਾਂ ਨੂੰ ਉਹਨਾਂ ਦੇ ਭਤੀਜੇ ਦੇ ਘਰ ਲੈ ਗਿਆ। ਉਹਦਾ ਪਰਿਵਾਰ ਖਾਣਾ ਖਾਂਦੇ ਟਾਈਮ ਬਹੁਤ ਮਜ਼ੇ ਕਰ ਰਿਹਾ ਸੀ। ਉੱਥੇ ਖਾਲੀ ਸੀਟ ਵੀ ਸੀ ਜੋ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਕਾਸ਼ ਅੱਜ ਅੰਕਲ ਵੀ ਸਾਡੇ ਨਾਲ ਹੁੰਦੇ। ਮਿਸਟਰ ਸਕਰੂਸ ਨੂੰ ਇਸ ਗੱਲ ਦੀ ਜ਼ਰਾ ਵੀ ਉਮੀਦ ਨਹੀਂ ਸੀ। ਉਹ ਤਾਂ ਹਮੇਸ਼ਾ ਇਹੀ ਸੋਚਦੇ ਸੀ ਕਿ ਉਹਨਾਂ ਦਾ ਪਰਿਵਾਰ ਉਹਨਾਂ ਤੋਂ ਨਫ਼ਰਤ ਕਰਦਾ ਹੈ। ਉਸੇ ਵੇਲੇ ਭੂਤ ਨੇ ਉਹਨਾਂ ਨੂੰ ਦੱਸਿਆ ਕਿ ਹੁਣ ਉਹਨਾਂ ਦਾ ਮਰਨ ਦਾ ਸਮਾਂ ਆ ਗਿਆ ਤੇ ਉਸਨੇ ਜੈਕਟ ਦੇ ਅੰਦਰ ਦੇ ਦੋ ਬੱਚੇ ਵਿਖਾਏ, ਇੱਕ ਮੁੰਡਾ ਤੇ ਇੱਕ ਕੁੜੀ। ਪਰ ਉਹਨਾਂ ਦੇ ਦੁਬਲੇ ਪਤਲੇ ਸਰੀਰ ਤੇ ਡਰਾਵਨੇ ਚਿਹਰਿਆਂ ਦੇ ਨਾਲ ਉਹ ਬੱਚਿਆਂ ਦੀ ਬਜਾਏ ਦੋ ਪੁਰਾਣੇ ਕੰਕਾਲਾਂ ਵਾਂਗ ਨਜ਼ਰ ਆ ਰਹੇ ਸੀ। ਇਹਨਾਂ ਬੱਚਿਆਂ ਨੂੰ ਧਿਆਨ ਨਾਲ ਵੇਖੋ, ਇਹ ਲਾਲਚੀ ਅਤੇ ਮਾੜੇ ਲੋਕਾਂ ਦੇ ਆਗੂ ਹਨ। ਇਹ ਤੁਹਾਡੇ ਮਰਨ ਦਾ ਵੇਲਾ ਹੈ, ਤੁਸੀਂ ਮੁੰਡੇ ਤੇ ਖਾਸ ਧਿਆਨ ਦਿਓ। ਵੱਡਾ ਹਰਾ ਭੂਤ ਵੀ ਗਾਇਬ ਹੋ ਗਿਆ। ਮਿਸਟਰ ਸਕਰੂਸ ਨੂੰ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਭੂਤ ਉਹਨਾਂ ਨੂੰ ਕੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਅਚਾਨਕ ਉਹ ਘੜੀ ਦੀ ਆਵਾਜ਼ ਤੋਂ ਚੌਂਕ ਗਏ। ਇਹ ਅੱਧੀ ਰਾਤ ਦਾ ਸਮਾਂ ਸੀ। ਇਸ ਵਾਰ ਉਹਨਾਂ ਦੇ ਸਾਹਮਣੇ ਇੱਕ ਗਹਿਰਾ ਤੇ ਡਰਾਵਨਾ ਭੂਤ ਨਜ਼ਰ ਆਇਆ। ਇਹ ਉਹਨਾਂ ਦੇ ਭਵਿੱਖ ਦਾ ਭੂਤ ਸੀ। ਉਹ ਮਿਸਟਰ ਸਕਰੂਸ ਨੂੰ ਉਹਨਾਂ ਦੇ ਅੰਤਮ ਸੰਸਕਾਰ ਵਿੱਚ ਲੈ ਕੇ ਆਇਆ ਸੀ। ਲੋਕੀ ਕਬਰਿਸਤਾਨ ਤੇ ਉਹਨਾਂ ਦੀ ਕਬਰ ਤੇ ਇਕੱਠੇ ਹੋਏ ਸੀ। ਮਿਸਟਰ ਸਕਰੂਸ ਚੌਂਕ ਗਏ ਜਦ ਉਹਨਾਂ ਨੇ ਆਪਣਾ ਚਿਹਰਾ ਕਬਰ ਦੇ ਪੱਥਰਾਂ ਵਿੱਚ ਵੇਖਿਆ। ਉਹਨਾਂ ਨੇ ਵੇਖਿਆ ਕਿ ਲੋਕੀ ਉਹਨਾਂ ਦੀਆਂ ਗੱਲਾਂ ਕਰ ਰਹੇ ਸੀ ਤੇ ਉਹਨਾਂ ਨੂੰ ਕਿਵੇਂ ਚੈਨ ਮਿਲਿਆ ਸੀ ਕਿ ਆਖਿਰਕਾਰ ਉਹ ਚਲੇ ਗਏ। ਉਸ ਪਲ ਮਿਸਟਰ ਸਕਰੂਸ ਨੇ ਮਹਿਸੂਸ ਕੀਤਾ ਕਿ ਸਾਲਾਂ ਤੋਂ ਉਹ ਇੱਕ ਹੋਰ ਵੀ ਬਦਤਰ ਇਨਸਾਨ ਬਣ ਗਏ ਸੀ ਤੇ ਉਹਨਾਂ ਨੂੰ ਕੋਈ ਵੀ ਪਸੰਦ ਨਹੀਂ ਕਰਦਾ ਸੀ। ਜਿਨ੍ਹਾਂ ਤੋਂ ਉਹਨਾਂ ਨੇ ਪੈਸੇ ਲੈਣੇ ਸੀ ਉਹ ਉਹਨਾਂ ਦੀ ਮੌਤ ਤੋਂ ਕਿੰਨੇ ਖੁਸ਼ ਸੀ। ਫਿਰ ਉਹਨਾਂ ਦੇ ਸਹਾਇਕ ਦੇ ਬੇਟੇ ਦੀ ਕਬਰ ਨੂੰ ਵੇਖਿਆ। ਉਹਨਾਂ ਦੇ ਉਲਟ ਬੇਟੇ ਦੀ ਕਬਰ ਫੁੱਲਾਂ ਨਾਲ ਸੱਜੀ ਹੋਈ ਸੀ। ਉਹ ਹੁਣ ਹੋਰ ਨਹੀਂ ਵੇਖ ਪਾ ਰਹੇ ਸੀ, ਸੋ ਉਹਨਾਂ ਨੇ ਭੂਤ ਨੂੰ ਵਾਪਸ ਲਿਜਾਣ ਦੇ ਲਈ ਕਿਹਾ। ਮਿਹਰਬਾਨੀ ਕਰਕੇ ਮੈਨੂੰ ਵਾਪਸ ਲੈ ਚਲੋ, ਹੁਣ ਮੈਂ ਸਮਝ ਗਿਆ। ਮੈਂ ਆਪਣੇ ਜੀਣ ਦਾ ਤਰੀਕਾ ਬਦਲ ਲਵਾਂਗਾ। ਮੈਂ ਉਹ ਸਖਤ ਬੋੜਾ ਅਜੀਬ ਆਦਮੀ ਨਹੀਂ ਲਵਾਂਗਾ, ਦਿਲ ਨਾਲ ਵਾਅਦਾ ਕਰਦਾ ਹਾਂ। ਅਚਾਨਕ ਉਹ ਘਰ ਵਿੱਚ ਸੀ। ਖੁਸ਼ਕਿਸਮਤੀ ਨਾਲ ਹਾਲੇ 12 ਨਹੀਂ ਵੱਜੇ ਸੀ। ਉਹਨਾਂ ਦੇ ਕੁੱਤੇ ਨੇ ਭੌਂਕਣਾ ਸ਼ੁਰੂ ਕੀਤਾ। ਮਿਸਟਰ ਸਕਰੂਸ ਨੇ ਵੇਖਿਆ ਕਿ ਹਾਲੇ ਵੀ ਉਹੀ ਦਿਨ ਸੀ। ਹਾਲੇ ਵੀ ਕੁਝ ਚੀਜ਼ਾਂ ਬਦਲਣ ਦਾ ਸਮਾਂ ਉਹਨਾਂ ਦੇ ਕੋਲ ਸੀ। ਬੜੀ ਖੁਸ਼ੀ ਨਾਲ ਉਹ ਸੜਕ ਤੇ ਛਾਲਾਂ ਮਾਰਦੇ ਹੋਏ ਗਏ। ਸਭ ਤੋਂ ਪਹਿਲਾਂ ਉਹ ਕਸਾਈ ਦੇ ਕੋਲ ਗਏ। ਉਹਨਾਂ ਨੇ ਇੱਕ ਵੱਡੀ ਜਿਹੀ ਟਰਕੀ ਖਰੀਦੀ ਤੇ ਉਹਨੂੰ ਆਪਣੇ ਸਹਾਇਕ ਦੇ ਘਰ ਲਿਜਾਣ ਲਈ ਕਿਹਾ। ਫਿਰ ਉਹਨਾਂ ਨੇ ਇੱਕ ਖਿਡੌਣਾ ਖਰੀਦਿਆ ਤੇ ਉਹਨੂੰ ਆਪਣੇ ਸਹਾਇਕ ਦੇ ਘਰ ਲਿਜਾਣ ਲਈ ਕਿਹਾ। ਫਿਰ ਭੱਜ ਕੇ ਉਹ ਆਪਣੇ ਭਰਾ ਦੇ ਘਰ ਪਹੁੰਚੇ। ਉੱਥੇ ਰਾਤ ਦੇ ਖਾਣੇ ਵਿੱਚ ਸ਼ਾਮਲ ਹੋ ਗਏ, ਜਿਸ ਦੇ ਲਈ ਭਤੀਜੇ ਨੇ ਉਹਨਾਂ ਨੂੰ ਸੱਦਾ ਦਿੱਤਾ ਸੀ। ਉਸ ਰਾਤ ਸਾਰਿਆਂ ਨੇ ਮਿਲ ਕੇ ਨਵੇਂ ਸਾਲ ਦਾ ਸਵਾਗਤ ਕੀਤਾ। ਇਸ ਤੋਂ ਬਾਅਦ ਉਹਨਾਂ ਨੇ ਆਪਣੇ ਸਹਾਇਕ ਦੇ ਬੇਟੇ ਦਾ ਜ਼ਰੂਰੀ ਇਲਾਜ ਕਰਾਉਣ ਦਾ ਫੈਸਲਾ ਕੀਤਾ। ਉਹਨਾਂ ਦੇ ਨਾਲ ਉਹਨਾਂ ਨੇ ਆਪਣੇ ਸੱਕੇ ਪੁੱਤਰ ਵਰਗਾ ਵਿਹਾਰ ਕੀਤਾ। ਉਹਨਾਂ ਨੇ ਗਰੀਬਾਂ ਦੀ ਮਦਦ ਕੀਤੀ। ਉਹ ਲੋਕਾਂ ਦੇ ਨਾਲ ਹੁਣ ਬਿਹਤਰ ਵਿਹਾਰ ਕਰ ਰਹੇ ਸੀ, ਸਭ ਦੇ ਨਾਲ ਪਿਆਰ ਨਾਲ ਪੇਸ਼ ਆਏ। ਹੁਣ ਉਹ ਸਵਾਰਥੀ, ਰੁੱਖੇ ਤੇ ਸਖਤ ਨਹੀਂ ਰਹੇ ਸੀ ਤੇ ਨਾ ਹੀ ਹੁਣ ਉਹ ਉਦਾਂ ਦੇ ਕਦੀ ਹੋਣ ਵਾਲੇ ਸੀ।